लेटेस्ट अपडेट्स के लिए सब्सक्राइब करें नेशनल बस और साथ ही दबाएं बेल आइकन। नवा मुंडा आया सी स्टार नहीं हैगा जोबन मैं दस्ते से ना प्रमोशंस किन्नी जान लगती है मेरी करियर दी ए एक बेहतरीन फिल्म है याला फौजिया ऐत की ब्याह करा के जाएंगे ब्याली कुड़ी चाहिदी आ भई महंगा सया लब कोई साडे टब्बर नाल रलदी मिलदी जे लबण निकलने तो दो लबण ਸਤਿ ਸ਼੍ਰੀ ਅਕਾਲ ਅਤੇ ਨਮਸਕਾਰ ਮੈਂ ਹਾਂ ਤਨੀਸ਼ਾ ਅਤੇ ਅੱਜ ਮੇਰੇ ਨਾਲ ਇੱਕ ਨਵੀਂ ਜੋੜੀ ਹੈਗੀ ਜਿਹੜੀ ਪੰਜਾਬੀ ਇੰਡਸਟਰੀ ਵਿੱਚ ਤੁਹਾਨੂੰ ਜਲਦ ਹੀ ਥੀਏਟਰ 'ਚ ਦੇਖਣ ਨੂੰ ਮਿਲ ਜਾਊਗੀ ਤਾਂ ਮੈਂ ਵੈਲਕਮ ਕਰਦੀ ਹਾਂ ਜੋਬਨ ਜੀ ਦਾ ਅਤੇ ਮੈਂਡੀ ਜੀ ਦਾ ਥੈਂਕ ਯੂ ਸੋ ਮਚ ਅਤੇ ਮੈਂ ਇਸ ਟ੍ਰੇਲਰ 'ਚ ਇੱਕ ਚੀਜ਼ ਬਹੁਤ ਨੋਟਿਸ ਕੀਤੀ ਕਿ ਜਿਵੇਂ ਕੋਈ ਦੱਸਦਾ ਕਿ ਤੁਸੀਂ ਫੌਜ ਵਿੱਚ ਉਹਨੂੰ ਥੱਪੜ ਪੈਂਦਾ ਇਹ ਕਿਉਂ ਜੀ ਇੱਦਾਂ ਦਾ ਕਿਉਂ ਇਹਦਾ ਹੈ ਨਾ ਤੁਹਾਨੂੰ ਆਨਸਰ ਅਸਲ 'ਚ ਫਿਲਮ 'ਚ ਮਿਲੂਗਾ ਸੋ ਨਹੀਂ ਇਹਦੇ ਬਾਰੇ ਤਾਂ ਦੱਸਣਾ ਨਹੀਂ ਹੈਗਾ ਕਿਉਂਕਿ ਇਹ ਸਾਨੂੰ ਪਿੱਛੋਂ ਤੋਂ ਹੀ ਮਨਾ ਕੀਤਾ ਹੋਇਆ ਵੀ ਇਹ ਚੀਜ਼ ਨਹੀਂ ਦੱਸਣੀ ਕਿਉਂਕਿ ਇਹ ਕਾਫੀ ਜ਼ਿਆਦਾ ਉਹ ਆ ਆਪਣੇ ਸੈਂਸ ਲਿੰਕਡ ਆ ਹੈ ਨਾ ਇਹ ਤੁਹਾਡੀ ਪਹਿਲੀ ਮੇਨ ਰੋਲ 'ਚ ਮੂਵੀ ਹੈ ਅਤੇ ਤੁਸੀਂ ਨਰਵਸ ਸੀਗੇ ਇਸ ਮੂਵੀ ਨੂੰ ਕਰਦੇ ਹੋ ਜਾਂ ਫਿਰ ਬੜੇ ਐਕਸਾਈਟਿਡ ਸੀਗੇ ਇਸ ਮੂਵੀ ਨੂੰ ਕਰਦੇ ਸੀਗਾ ਨਰਵਸ ਤਾਂ ਮੈਂ ਕਦੇ ਹੋਇਆ ਨਹੀਂ ਮੈਂ ਅਗਰੈਸਿਵ ਜ਼ਰੂਰ ਸੀਗਾ ਅਸੀਂ ਨਾ ਇੰਨੀਆਂ ਇੰਟਰਵਿਊਜ਼ ਕਰ ਰਹੇ ਹਾਂ ਰਾਈਟ ਨਾਓ ਕਿ ਹੀ ਇਜ਼ ਗੋਨ ਬਲੈਂਕ ਹੈ ਨਾ ਬਲੈਂਕ ਹੋ ਸਕਦਾ ਅਤੇ ਨਹੀਂ ਅਸਲ 'ਚ ਮੈਂ ਨਰਵਸ ਨਹੀਂ ਸੀਗਾ ਮੈਂ ਥੋੜ੍ਹਾ ਥੋੜ੍ਹਾ ਕਦੇ ਕਦੇ ਅਗਰੈਸਿਵ ਹੋ ਜਾਂਦਾ ਸੀ ਉਹ ਮੇਰੀ ਟੀਮ 'ਤੇ ਹੀ ਹੋ ਜਾਂਦਾ ਸੀਗਾ ਰਾਹ ਨਹੀਂ ਟਾਈਮ ਨਾ ਹੋਇਆ ਆਹ ਨਹੀਂ ਹੋਇਆ ਹੈ ਨਾ ਸੋ ਉਹ ਟੀਮ ਵੀ ਸਾਰੀ ਮੈਂ ਹੀ ਮੈਨੇਜ ਕਰ ਰਹੀ ਸਾਰੀ ਮੇਰੀ ਟੀਮ ਜਿਹੜੀ ਪ੍ਰੋਡਕਸ਼ਨ ਟੀਮ ਸੀਗੀ ਜਾਂ ਜੋ ਵੀ ਜਿੰਨੇ ਵੀ ਬੈਂਡਰ ਸੀਗੇ ਉਹ ਸਾਰੇ ਮੇਰੀ ਹਾਇਰ ਕੀਤੇ ਹੋਏ ਸੀਗੇ ਸਾਰੀ ਟੀਮ ਇਕੱਠੀ ਕੀਤੀ ਹੋਈ ਸੀ ਮਤਲਬ ਹਰ ਇੱਕ ਚੀਜ਼ ਤੋਂ ਮੈਨੂੰ ਹਰ ਇੱਕ ਇਨਸਾਨ ਤੋਂ ਹੀ ਉਮੀਦ ਹੁੰਦੀ ਸੀਗੀ ਅੱਛਾ ਹਾਂ ਸੋ ਇਹ ਹੁੰਦਾ ਸੀਗਾ ਵੀ ਹਾਂ ਜ਼ੋਰ ਲੱਗਿਆ ਹੋਇਆ ਹਰੇਕ ਬੰਦਾ ਜੇ ਬੰਦਾ ਲੱਗਦਾ ਵੀ ਢਿੱਲਾ ਤਾਂ ਉਹਦੇ ਥੋੜ੍ਹਾ ਜਿਹਾ ਗੁੱਸਾ ਵੀ ਆਉਂਦਾ ਸੀ ਯਾਰ ਤੂੰ ਕਿਉਂ ਢਿੱਲਾ ਪਾਉਣਾ ਸਾਡੀ ਜਾਨ 'ਤੇ ਲੱਗੀ ਵੀ ਤੂੰ ਆਰਾਮ ਨਾਲ ਆਹ ਕਰ ਰਿਹਾ ਜੇ ਕਰ ਰਿਹਾ ਹੈ ਨਾ ਸੋ ਇਸ ਤਰੀਕੇ ਦਾ ਸੀਗਾ ਨਰਵਸ ਨਹੀਂ ਸੀਗਾ ਮੈਂ ਕਹਿ ਸਕਦਾ ਨਰਵਸ ਮਾੜਾ ਮੋਟਾ ਕਦੀ ਪਹਿਲੇ ਦਿਨ ਉਹ ਵੀ ਮੈਂਡੀ ਕਰਕੇ ਸੀਗਾ ਸੋ ਉਹ ਵੀ ਇਹਨਾਂ ਨੇ ਪਹਿਲੇ ਦਿਨ ਠੀਕ ਹੈ ਕਿ ਡੋਂਟ ਵਰੀ ਮੈਂ ਤੇਰੇ ਨਾਲ ਹਾਂ ਵਧੀਆ ਕਰਾਂਗੇ ਫਿਲਮ ਆਪਣੀ ਵਧੀਆ ਹੋਊਗੀ ਚਾਨਕ ਕੌਰ ਪੱਚੀਆਂ ਪਿੰਡਾਂ 'ਚ ਸਭ ਤੋਂ ਸੋਹਣੀ ਆ ਮੈਂ ਚਲਾਨਾ ਤਾਂ ਇਹ ਸੀ ਮੇਰਾ ਕੰਨ ਤੁਹਾਨੂੰ ਰਾੜਦਾ ਤੂੰ ਇਹਨੂੰ ਦੱਸ ਨਹੀਂ ਸਕਦਾ ਸੀ ਜਿਵੇਂ ਕਿ ਤੁਹਾਡੇ ਨਵੇਂ ਆਏ ਨੇ ਅਤੇ ਤੁਸੀਂ ਜਿਵੇਂ ਡਾਊਟ ਹੁੰਦਾ ਹੈ ਕਿ ਕੋਈ ਨਵਾਂ ਸਟਾਰ ਆਇਆ ਹੈ ਉਸ ਨਾਲ ਕੰਮ ਕਿਵੇਂ ਕਰਾਂ ਕਰ ਪਾਵਾਂਗੀ ਕਿ ਨਹੀਂ ਤੁਹਾਡਾ ਕੀ ਰਿਐਕਸ਼ਨ ਸੀ ਅਤੇ ਇਹੀ ਗੱਲ ਹੈ ਕਿ ਨਵਾਂ ਮੁੰਡਾ ਆਇਆ ਸੀ ਸਟਾਰ ਨਹੀਂ ਹੈਗਾ ਜੋਬਨ ਇਨ ਦਾ ਸੈਂਸ ਕਿ ਸਟਾਰ ਹੀ ਹੈਜ਼ ਟੂ ਬਿਕਮ ਵਿਚ ਹੀ ਵਿਲ ਬਿਕਮ ਇਹ ਹੈਗੀ ਆਪਣੀ ਸੋਚ ਗਲਤ ਸੋਚ ਓਕੇ ਜੋ ਮੇਰੇ ਵਿੱਚ ਵੀ ਸੀ ਮੈਂ ਵੀ ਇਹੀ ਸੋਚਿਆ ਕਿ ਸਟਾਰ ਨਹੀਂ ਹੈਗਾ ਇਜ਼ ਅ ਨਵਾਂ ਮੁੰਡਾ ਹੈ ਐਕਟਰ ਬਣਨਾ ਚਾਹੁੰਦਾ ਪਰ ਸਟਾਰ ਨਹੀਂ ਹੈਗਾ ਮੈਂ ਤਾਂ ਸਟਾਰ ਨਾਲ ਹੀ ਕੰਮ ਕਰਾਂਗੀ ਫਿਰ ਮੈਂ ਮੈਨੂੰ ਲੱਗਿਆ ਕਿ ਮੈਨੂੰ ਜੋਬਨ ਨੇ ਇੱਕ ਦੋ ਵਾਰੀ ਮੈਸੇਜਸ ਭੇਜੇ ਥਰੂ ਮਾਈ ਮੈਨੇਜਮੈਂਟ ਕਿ ਮੈਂ ਸਟਾਰ ਨਹੀਂ ਹੈਗਾ ਤਾਂ ਕਰਕੇ ਮੈਂ ਨਾ ਮੂਵੀ ਨਹੀਂ ਕਰ ਰਹੇ ਹੋ ਹੈ ਨਾ ਫਿਰ ਮੈਨੂੰ ਲੱਗਿਆ ਕਿ ਹਾਂ ਮੈਂ ਗਲਤ ਹਾਂ ਕਿ ਮੈਨੂੰ ਸੋਚ ਮਤਲਬ ਦੇਖਣਾ ਚਾਹੀਦਾ ਕਿ ਕੀ ਹੈ ਸਟੋਰੀ ਕੀ ਹੈ ਐਂਡ ਕਿਉਂਕਿ ਜਿਹੜੇ ਨੇ ਵੀ ਸਟਾਰਸ ਨੇ ਹਾਲਾਂਕਿ ਮੈਂ ਆਪਣੇ ਆਪ ਨੂੰ ਕਹਿ ਸਕਦੀ ਹਾਂ ਅੱਜ ਮੈਂ ਸਟਾਰ ਹਾਂ ਪਰ ਮੈਂ ਆਪਣੀ ਪਹਿਲੀ ਮੂਵੀ 'ਚ ਸਟਾਰ ਨਹੀਂ ਸੀ ਮੈਨੂੰ ਵੀ ਤਾਂ ਕਿਸੇ ਨੇ ਮੌਕਾ ਦਿੱਤਾ ਯੂ ਨੋ ਸੋ ਦੈਨ ਆਈ ਵਾਸ ਥਿੰਕਿੰਗ ਕਿ ਮੈਂ ਇੱਦਾਂ ਕਿਉਂ ਸੋਚ ਰਹੀ ਹਾਂ ਬਿਕੋਜ਼ ਮੈਂ ਆਪਣੇ ਆਪ ਨੂੰ ਸੇਫ ਰੱਖਣਾ ਚਾਹੁੰਦੀ ਸੀ ਆਈ ਗੈਸ ਦੈਨ ਜਦੋਂ ਮੈਂ ਸਾਕ ਦੀ ਸਟੋਰੀ ਸੁਣੀ ਐਂਡ ਦੈਨ ਮੈਂ ਜੋਬਨ ਦੀ ਲੁੱਕ ਦੇਖੀ ਐਂਡ ਦੈਨ ਮੈਂ ਇਹਨਾਂ ਨਾਲ ਕੰਮ ਕੀਤਾ ਐਂਡ ਆਈ ਵਾਸ ਲਾਈਕ ਮੈਂ ਕਿੰਨੀ ਗਲਤ ਸੀ ਸ਼ਾਇਦ ਜੇ ਕੋਈ ਹੋਰ ਹੀਰੋਇਨ ਅੱਜ ਇੱਥੇ ਹੁੰਦੀ ਤਾਂ ਮੈਨੂੰ ਰਿਗਰੈਟ ਹੋਣਾ ਸੀ ਸੋ ਆਮ ਰੀਲੀ ਹੈਪੀ ਕਿ ਮੈਂ ਡਿਸੀਜਨ ਲਿਆ ਟੂ ਡੂ ਸਾਕ ਮੇਰੇ ਕਰੀਅਰ ਦੀ ਇਹ ਇੱਕ ਬਿਹਤਰੀਨ ਫਿਲਮ ਹੈ ਸੀਰੀਅਸਲੀ ਇਟ ਰੀਲੀ ਇਜ਼ ਮੇਰੀ ਮੇਰੀ ਕਿਰਦਾਰ ਤੋਂ ਲੈ ਕੇ ਫਿਲਮ ਸਬਜੈਕਟ ਤੋਂ ਲੈ ਕੇ ਮੇਰੀ ਕੈਮਿਸਟਰੀ ਤੋਂ ਲੈ ਕੇ ਲੁੱਕ ਤੋਂ ਲੈ ਕੇ ਆਈ ਵੁੱਡ ਸੇ ਕਿ ਮੇਰੀ ਫੇਵਰੇਟ ਰਹੇਗੀ ਇਹਨਾਂ ਨੇ ਫਿਲਮ ਤੋਂ ਪਹਿਲਾਂ ਬਹੁਤ ਨਖਰੇ ਦਿਖਾਏ ਨੇ ਫਿਲਮ ਸਾਈਨ ਕਰਨ ਤੋਂ ਬਾਅਦ ਵੀ ਨਖਰੇ ਦਿਖਾਏ ਨੇ ਔਨ ਸੈਟ ਅਸਲ 'ਚ ਨਹੀਂ ਪਹਿਲਾਂ ਵੀ ਨਹੀਂ ਨਖਰੇ ਦਿਖਾਏ ਹੈਗੇ ਪਹਿਲਾਂ ਵੀ ਇਹਨਾਂ ਦੇ ਪੁਆਇੰਟ ਤੋਂ ਸਹੀ ਆ ਕੋਈ ਗਲਤੀ ਨਹੀਂ ਹੈਗੀ ਹਾਂ ਹਾਂ ਨਹੀਂ ਇਹ ਆਪਦੇ ਪੁਆਇੰਟ ਤੋਂ ਬਿਲਕੁਲ ਸਹੀ ਨੇ ਕਿ ਕੋਈ ਵੀ ਸਟਾਰ ਆ ਜਿਹੜਾ ਉਹ ਨਹੀਂ ਪਹਿਲਾਂ ਤਾਂ ਚਾਹੂਗਾ ਉਹ ਬਿਲਕੁਲ ਰਾਈਟ ਨੇ ਫਿਰ ਜਦੋਂ ਸਟੋਰੀ ਸੁਣੀ ਸੋ ਉਹਨਾਂ ਨੂੰ ਫੀਲ ਹੋਇਆ ਬਿਕੋਜ਼ ਆਫ ਵੈਰੀ ਕਾਇੰਡ ਹਾਰਟ ਸੀਰੀਅਸਲੀ ਜੋ ਚੀਜ਼ ਹੈ ਨਾ ਸੋ ਇਹਨਾਂ ਨੇ ਆਪਦੀ ਦਿਖਾਇਆ ਦਿਆਲਤਾ ਦਿਖਾਈ ਪੰਜਾਬੀ 'ਚ ਕਹਿ ਸਕਦੇ ਹਾਂ ਨਾ ਸੋ ਇਹਨਾਂ ਨੇ ਜੈਸ ਕੀਤੀ ਤਾਂ ਸੈੱਟ 'ਤੇ ਵੀ ਕੋਈ ਨਖਰਾ ਨਹੀਂ ਸੀਗਾ
ਹਰ ਇੱਕ ਚੀਜ਼ ਨਾਲ ਸਾਡੇ ਨਾਲ ਇੱਦਾਂ ਸੀਗੀ ਵੀ ਹਾਂ ਠੀਕ ਆ ਇੱਦਾਂ ਕੰਫਰਟੇਬਲ ਜਿਵੇਂ ਅਸੀਂ ਫਿਲਮ 'ਚ ਦੇਖਿਆ ਗੁੱਸਾ ਕਰਦੇ ਹੋਏ ਤਾਂ ਸੈੱਟ ਦੇ ਪਿੱਛੇ ਵੀ ਤੁਸੀਂ ਲੜਦੇ ਹੁੰਦੇ ਸੀ ਇੰਨਾ ਨਹੀਂ ਅਮਰਸਰ ਥੋੜ੍ਹਾ ਬਹੁਤ ਜੋ ਮੈਂ ਲੜਦਾ ਮੇਰੇ ਨਾਲ ਮੈਂ ਸਾਰਿਆਂ ਨਾਲ ਲੜ ਪੈਂਦਾ ਜੀ ਮੈਂ ਕੀ ਕਰਾਂ ਮੇਰਾ ਸੁਭਾਅ ਹੀ ਇਹੋ ਜਿਹਾ ਹੋਇਆ ਹੋਇਆ ਨਾ ਮੈਂ ਜਿਵੇਂ ਹੈ ਨਾ ਹਰ ਖਿੱਲਾ ਹੋਇਆ ਫਿਰਦਾ ਹੁੰਦਾ ਕਦੇ ਕਦੇ ਹੀ ਮੀਨਸ ਨੋ ਹਾਰਮ ਸੋ ਪਰ ਮੇਰਾ ਕਿਸੇ ਨਾਲ ਮੈਂ ਇਹੀ ਚੀਜ਼ ਕਹਿਣਾ ਚਾਹੁੰਦਾ ਵੀ ਮੇਰਾ ਜਿੰਨੇ ਫਿਲਮ ਦੇ ਦੌਰਾਨ ਕਿਸੇ ਨਾਲ ਮੈਂ ਗੁੱਸੇ ਹੋਇਆ ਹੈ ਨਾ ਸੋ ਮੇਰਾ ਕਿਸੇ ਨਾਲ ਪਰਸਨਲ ਗੁੱਸਾ ਨਹੀਂ ਹੈਗਾ ਸੋ ਸਾਰਿਆਂ ਨਾਲ ਮੇਰਾ ਗੁੱਸਾ ਸੀਗਾ ਇੱਕ ਪ੍ਰੋਜੈਕਟ ਨੂੰ ਲੈ ਕੇ ਜਾਂ ਕਿਸੇ ਨਾਲ ਜੇ ਕਿਤੇ ਹੋਇਆ ਵੀ ਕਿਸੇ ਨੂੰ ਲੱਗਿਆ ਹੋਵੇ ਹੈ ਨਾ ਸੋ ਉਹ ਜਿੱਦਾਂ ਆਪਾਂ ਖੇਡਦੇ ਹਾਂ ਮੈਚ ਲੜ ਪੈਂਦੇ ਹਾਂ ਫਿਰ ਇਕੱਠੇ ਹੋਏ ਹਾਂ ਸੋ ਉੱਦਾਂ ਦਾ ਹੀ ਹੈ ਮੇਰਾ ਗੁੱਸਾ ਸੋ ਕੋਈ ਪਰਮਾਨੈਂਟ ਕਿਸੇ ਨਾਲ ਗੁੱਸਾ ਨਹੀਂ ਹੈਗਾ ਮੇਰਾ ਅਤੇ ਤੁਸੀਂ ਰੋਮਾਂਸ ਕਰਦੇ ਨਜ਼ਰ ਆਏ ਹੋ ਅਤੇ ਕਿਵੇਂ ਦਾ ਲੱਗਿਆ ਤੁਹਾਨੂੰ ਮੈਨੇਜਰ ਨਾਲ ਰੋਮਾਂਸ ਕਰਦੇ ਇਹ ਸੋ ਮੈਨੂੰ ਲੱਗਦਾ ਇਹ 'ਚ ਕੋਈ ਦੱਸਣ ਵਾਲੀ ਗੱਲ ਆ ਵੀ ਮਾੜਾ ਤਾਂ ਕੁਛ ਫੁੱਲ ਵਾਲਾ ਕਹਿੰਦੇ ਹਨਾ ਇੱਕ ਤਾਂ ਇੰਨੀ ਜ਼ਿਆਦਾ ਠੰਡ ਉੱਥੇ ਇੰਨੀ ਠੰਡ ਜਿਵੇਂ ਬਰਫ਼ 'ਤੇ ਬੈਠੇ ਉਹਨੇ ਇੱਦਾਂ ਲੱਗਦਾ ਜੀ ਉੱਪਰੋਂ ਫੁੱਲ ਵਿਛੇ ਹੋਏ ਉਹਨਾਂ 'ਤੇ ਤਰੇਲ ਪਈ ਹੋਈ ਸਾਡੇ ਕੱਪੜੇ ਪਾਏ ਹੋਏ ਬੜੇ ਮਤਲਬ ਗਰਮੀਆਂ ਵਾਲੇ ਅਤੇ ਜਦੋਂ ਅਸੀਂ ਬੈਠ ਕੇ ਸਾਨੂੰ ਜਦੋਂ ਕਹਿੰਦੇ ਉੱਠੋ ਉਹ ਯਾਰ ਉੱਠਣਾ ਮਤਲਬ ਸਾਨੂੰ ਮਸਾਂ ਅਸੀਂ ਬੈਠੇ ਹਾਂ ਠਾਲੋ ਫੇਰ ਨਾ ਜੰਮ ਜਾਂਦੇ ਸੀਗੇ ਸੋ ਫਿਰ ਉਹਨਾਂ ਨੇ ਫੁੱਲ ਰੱਖੇ ਹੱਥ 'ਤੇ ਫੁੱਲ ਰੱਖਿਆ ਹੱਥ ਫੁੱਲ ਵੀ ਆਏ ਹੱਥ ਕੰਬੇ ਜਦੋਂ ਫੂਕ ਮਾਰੇ ਕਰੀਏ ਕਦੇ ਤਾਂ ਫੁੱਲ ਵੱਧ ਜਾਇਆ ਕਰਨ ਸਾਰਿਆਂ ਨਾਲ ਉੱਡਿਆ ਕਰਨ ਕਦੇ ਘੱਟ ਰੱਖਦੇ ਕਰੂ ਜ਼ਿਆਦਾ ਉੱਡ ਜਾਇਆ ਕਰਨ ਸੋ ਸਹੀ ਨਹੀਂ ਬੈਠ ਰਿਹਾ ਇੱਕ ਠੰਡ ਬਹੁਤ ਉਹ ਮਤਲਬ ਉਹ ਸਾਰਿਆਂ ਨੇ ਇੰਜੋਏ ਵੀ ਕੀਤਾ ਉਹ ਸੀਨ ਅਤੇ ਉਹਨੂੰ ਲੱਗੇ ਵੀ 3-3.5 ਘੰਟੇ ਇੱਕ ਫੂਕ ਡਾਇਲੋਗ ਹੈ ਜੋ ਬਹੁਤ ਹੀ ਜ਼ਿਆਦਾ ਟ੍ਰੇਲਰ ਵਿੱਚ ਉੱਭਰ ਕੇ ਆ ਰਿਹਾ ਬਹੁਤ ਕਾਮੇਡੀ ਵਾਲਾ ਜੇ ਤੁਸੀਂ ਇਹਨਾਂ ਨੂੰ ਪ੍ਰਪੋਜ਼ ਕਰਦੇ ਹੋ ਕਾਇੰਡ ਆਫ ਉਹ ਵੀ ਸਾਨੂੰ ਇੱਕ ਵਾਰ ਸਾਡੀ ਆਡੀਅੰਸ ਨੂੰ ਦੱਸ ਉਹ ਹੈਗਾ ਜੀ ਮਤਲਬ ਇਹ ਨੱਚ ਮੈਂ ਇਹਨੂੰ ਚੋਰੀ ਦੇਖਦਾ ਅਤੇ ਸਡਨਲੀ ਜਿਹੜੀ ਕੰਧ ਉੱਲੇ ਖੜਾ ਉਹਨੂੰ ਢਹਿ ਜਾਂਦੀ ਆ ਅਤੇ ਹੁਣ ਜਿਹੜਾ ਨਾਲ ਦਾ ਸਾਥੀ ਉਹ ਭੱਜ ਜਾਂਦਾ ਅਤੇ ਰਹਿ ਜਾਂਦਾ ਫੌਜੀ ਕਰਮ ਸਿੰਘ ਅਤੇ ਫੌਜੀ ਕਰਮ ਸਿੰਘ ਬਖਲਾਇਆ ਹੋਇਆ ਕਹਿੰਦਾ ਮੈਂ ਫੌਜੀ ਕਰਮ ਸਿੰਘ ਆਪ ਜੀ ਨੂੰ ਬਹੁਤ ਪਸੰਦ ਕਰਦਾ ਮੇਰੀ ਬੇਬੇ ਬਹੁਤ ਸਾਊ ਹੈ ਅਤੇ ਤੁਹਾਡੀ ਪੂਰੀ ਚੜ੍ਹਾਈ ਹੈ ਜੀ ਅਤੇ ਮੈਂ ਤੁਹਾਡੇ ਨਾਲ ਇਸ ਛੁੱਟੀ ਵਿਆਹ ਕਰਕੇ ਜਾਣਾ ਚਾਹੁੰਦਾ ਮੈਂ ਥੋੜ੍ਹਾ ਸਾਡੇ ਪਿੰਡ ਵਾਲੇ ਬੋਲਾਂ 'ਤੇ ਇੰਤਜ਼ਾਰ ਕਰਾਂਗਾ ਮਤਲਬ ਹਲੇ ਮੈਂ ਛੋਟਾ ਸੋਣਾ ਲੰਬਾ ਇਹਦੇ ਨੂੰ ਵੀ ਮੈਂ ਫੌਜੀ ਕਰਮ ਸਿੰਘ ਆਪ ਜੀ ਨੂੰ ਬਹੁਤ ਪਸੰਦ ਕਰਦਾ ਹਾਂ ਮੇਰੀ ਬੇਬੇ ਬਹੁਤ ਸਾਊ ਹੈ ਅਤੇ ਤੁਹਾਡੀ ਪੂਰੀ ਚੜ੍ਹਾਈ ਹੈ ਜੀ ਮੈਂ ਤੁਹਾਡੇ ਨਾਲ ਇਸ ਛੁੱਟੀ ਵਿਆਹ ਕਰਕੇ ਜਾਣਾ ਚਾਹੁੰਦਾ ਹਾਂ ਮੈਂ ਇਹੀ ਅਪੀਲ ਕਰਾਂਗੀ ਕਿ 6 ਸਪਟੈਂਬਰ ਨੂੰ ਸਾਡੀ ਫਿਲਮ ਆ ਰਹੀ ਹੈ ਐਂਡ ਤੁਹਾਨੂੰ ਸਾਡੀ ਕੈਮਿਸਟਰੀ ਜਿੰਨੀ ਹਾਲੇ ਤੱਕ ਪਸੰਦ ਆਈ ਹੈ ਉਸ ਤੋਂ ਵੀ ਜ਼ਿਆਦਾ ਪਸੰਦ ਆਏਗੀ ਪੂਰੀ ਫਿਲਮ ਵਿੱਚ ਐਂਡ ਆਪਣੀ ਫੈਮਲੀਜ਼ ਨੂੰ ਜਾ ਕੇ ਲੈ ਕੇ ਜਾਇਓ ਫੋਰ ਦਾ ਫਿਲਮ ਬਿਕੋਜ਼ ਇਹ ਇਟਸ ਫੋਰ ਆਲ ਏਜਿਸ ਯੂ ਨੋ ਛੋਟੇ ਲਈ ਵੀ ਹੈ ਵੱਡੇ ਲਈ ਵੀ ਹੈ ਐਂਡ ਪਲੀਜ਼ ਕੀਪ ਸਪੋਰਟਿੰਗ ਐਂਡ ਖਾਸ ਕਰਕੇ ਜੋ ਵੀ ਨੂੰ ਸਪੋਰਟ ਕਰਿਓ ਕਿਉਂਕਿ ਸਾਡੀ ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਕਿ ਇੰਡਸਟਰੀ ਨੂੰ ਵੱਡਾ ਹੋਣਾ ਚਾਹੀਦਾ ਸੋ ਜੋ ਵੀ ਵਰਗੇ ਟੈਲੈਂਟਡ ਐਕਟਰਸ ਆਉਣਗੇ ਆਪਾਂ ਸਪੋਰਟ ਕਰਾਂਗੇ ਤਾਂ ਹੀ ਜਾ ਕੇ ਵੱਡੀ ਹੋਵੇਗੀ ਐਂਡ ਥੈਂਕ ਯੂ ਸੋ ਮੱਚ ਫੋਰ ਆਲ ਦਾ ਲਵ ਸੋ ਫਾਰ National Buzz पर लेटेस्ट न्यूज और एंटरटेनमेंट वीडियोस देखने के लिए सब्सक्राइब करें लाइक करें कमेंट करें और शेयर करें थैंक्स फॉर वॉचिंग